ਗੁੱਡ ਅੱਜ ਆਪਾਂ ਗੱਲ ਕਰਦੇ ਹਾਂ ਸਾਡੀ 9ਵੀਂ ਕਲਾਸ ਦੀ ਪੰਜਾਬੀ ਦੀ ਬੁੱਕ ਦੀ ਜਿਸ ਦਾ ਬੁੱਕ ਦਾ ਨਾਮ ਹੈ ਪੰਜਾਬੀ ਵਿਰਸਾ ਕੀ ਨਾਮ ਹੈ ਆਪਣੀ ਪੰਜਾਬੀ ਬੁੱਕ ਦਾ ਪੰਜਾਬੀ ਵਿਰਸਾ ਇਹਦਾ ਪਹਿਲਾ ਚੈਪਟਰ ਜਿਹੜਾ ਸਾਡਾ ਹੈਗਾ ਪਹਿਲੀ ਗੱਲ ਇਹਦੇ ਵਿੱਚ ਸਾਡੇ 3 ਪਾਰਟ ਹਨ ਫਸਟ ਮਤਲਬ ਕਿ ਭਾਗ ਪਹਿਲਾ ਭਾਗ ਦੂਜਾ ਅਤੇ ਭਾਗ ਤੀਜਾ ਅਤੇ ਦੇਖੋ ਜਿਹੜਾ ਆਪਣਾ ਭਾਗ ਪਹਿਲਾ ਹੈਗਾ ਉਹ ਪੰਜਾਬੀ ਲੋਕ ਜੀਵਨ ਅਤੇ ਪਛਾਣ ਚਿੰਨ੍ਹ ਤੋਂ ਰਿਲੇਟਿਡ ਹੈ ਠੀਕ ਹੈ ਅਤੇ ਇਹਦਾ ਸਾਡਾ ਜਿਹੜਾ ਫਸਟ ਚੈਪਟਰ ਹੈਗਾ ਉਹ ਹੈਗਾ ਪੰਜਾਬੀ ਸੱਭਿਆਚਾਰ ਪਰਿਪੇਖ ਮਤਲਬ ਇਹਦੇ ਵਿੱਚ ਆਪਾਂ ਕਿਸ ਚੀਜ਼ ਬਾਰੇ ਪੜ੍ਹਾਂਗੇ ਕਿ ਪੰਜਾਬ ਦਾ ਵਿਕਾਸ ਕਿਵੇਂ ਹੋਇਆ ਕਿੱਦਾਂ ਇਹਦੇ ਨਾਮ ਰੱਖੇ ਗਏ ਅਤੇ ਕਿੱਦਾਂ ਇਹਦੇ ਵਿੱਚ ਰਹਿਣੀ ਸਹਿਣੀ ਅਤੇ ਇਹਦੀ ਵਿਆਕਰਨ ਦੇ ਵਿੱਚ ਕੀ ਕੁਛ ਹੁੰਦਾ ਜਾਂ ਕਿਹੜੇ ਰਿਸ਼ਤੇਦਾਰਾਂ ਨੂੰ ਮੁੱਖ ਮੰਨਿਆ ਜਾਂਦਾ ਇਸਤਰੀ ਦੇ ਪ੍ਰਤੀ ਜਿਹੜਾ ਸਨਮਾਨ ਹੈ ਪੰਜਾਬ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ 'ਚ ਆਪਾਂ ਕੀ ਅੱਜ ਅਧਿਐਨ ਕਰਾਂਗੇ ਦੇਖੋ ਕੀ ਹੈ ਲੈਸਨ ਦਾ ਨਾਮ ਪੰਜਾਬੀ ਸੱਭਿਆਚਾਰ ਪਰਿਪੇਖ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀ ਵਿਅਕਤੀ ਦੀ ਸੱਭਿਆਚਾਰਕ ਪਛਾਣ ਨੂੰ ਦਰਸਾਉਂਦਾ ਹੈ ਪੰਜਾਬੀਅਤ ਕੀ ਹੈ ਪੰਜਾਬੀ ਵਿਅਕਤੀ ਦੀ ਜਿਹੜੀ ਸੱਭਿਆਚਾਰਕ ਪਛਾਣ ਹੁੰਦੀ ਹੈ ਉਹਨੂੰ ਦਰਸਾਉਂਦਾ ਹੈ ਪੰਜਾਬੀ ਬੋਲਦੇ ਹੀ ਕੀ ਹੈ ਵਿਅਕਤੀ ਨੂੰ ਪਤਾ ਲੱਗ ਜਾਂਦਾ ਵੀ ਆਹ ਪੰਜਾਬੀ ਤੋਂ ਰਿਲੇਟਿਡ ਹੈ ਪੰਜਾਬੀ ਸੱਭਿਆਚਾਰ ਤੋਂ ਰਿਲੇਟਿਡ ਹੈ ਪੰਜਾਬੀ ਸੱਭਿਆਚਾਰ ਉਹ ਹੈ ਜਿਹੜਾ ਮੁੱਢਲੇ ਤੌਰ 'ਤੇ ਪੰਜਾਬ ਦੀ ਧਰਤੀ 'ਤੇ ਵਿਕਸਿਤ ਹੋਇਆ ਪੰਜਾਬੀ ਸੱਭਿਆਚਾਰ ਸਾਡਾ ਕਿਹੜਾ ਜਿਹੜਾ ਪੰਜਾਬ ਦੀ ਧਰਤੀ 'ਤੇ ਹੀ ਵਿਕਸਿਤ ਹੋਇਆ ਬਣਿਆ ਅਤੇ ਇਹਦਾ ਵਿਕਾਸ ਵੀ ਕਿੱਥੇ ਹੋਇਆ ਪੰਜਾਬ ਦੀ ਧਰਤੀ 'ਤੇ ਹੀ ਹੋਇਆ ਅਜਿਹੀ ਪੰਜਾਬੀਅਤ ਦਾ ਵਿਰੋਸਾਹਿਤ ਵਿਅਕਤੀ ਦੁਨੀਆ 'ਚ ਜਿੱਥੇ ਕਿੱਥੇ ਵੀ ਗਿਆ ਆਪਣੀ ਬੁਨਿਆਦੀ ਪਛਾਣ ਚਿੰਨ੍ਹ ਨਾਲ ਲੈ ਕੇ ਹੀ ਗਿਆ ਮਤਲਬ ਇਹਦੇ ਵਿੱਚ ਕੀ ਕਿਹਾ ਗਿਆ ਕਿ ਪੰਜਾਬੀ ਜਿਹੜਾ ਇਨਸਾਨ ਹੈਗਾ ਉਹ ਕਿੱਥੇ ਵੀ ਗਿਆ ਜਿਹੜਾ ਉਹਦਾ ਵਿਰਸਾ ਹੈ ਠੀਕ ਹੈ ਵਿਰੋਸਾਈ ਵਿਅਕਤੀ ਜਿਹੜਾ ਹੁੰਦਾ ਉਹ ਥਾਂ ਥਾਂ 'ਤੇ ਹੁਣ ਆਪਾਂ ਇੱਕ ਥਾਂ 'ਤੇ ਤਾਂ ਨਹੀਂ ਰਹਿੰਦੇ ਆਪਾਂ ਨੂੰ ਅਨੇਕਾਂ ਥਾਵਾਂ 'ਤੇ ਬਥੇਰੇ ਕੰਮ ਪੈਂਦੇ ਆ ਆਪਾਂ ਹਰ ਕੰਮ ਲਈ ਜਾਂਦੇ ਹਾਂ ਤਾਂ ਉਸ ਕੰਮ 'ਤੇ ਜਿੱਥੇ ਵੀ ਆਪਾਂ ਜਾਂਦੇ ਹਾਂ ਪੰਜਾਬੀ ਦੇ ਜਿਹੜਾ ਸਾਡਾ ਸੰਸਕ੍ਰਿਤੀ ਤੌਰ ਜਿਹੜਾ ਹੁੰਦਾ ਬੁਨਿਆਦੀ ਤੌਰ ਜਿਹੜਾ ਪਛਾਣ ਚਿੰਨ੍ਹ ਸਾਡੀ ਹੁੰਦੀ ਉਹ ਆਪਾਂ ਆਪਣੇ ਨਾਲ ਹੀ ਲੈ ਕੇ ਜਾਂਦੇ ਹਾਂ ਸਾਨੂੰ ਦੇਖ ਕੇ ਸਾਡੇ ਕੱਪੜਿਆਂ ਨੂੰ ਸਾਡੀ ਬੋਲੀ ਨੂੰ ਸਾਡੇ ਰਹਿਣ ਸਹਿਣ ਨੂੰ ਸਾਡੀ ਸੰਸਕ੍ਰਿਤੀ ਨੂੰ ਦੇਖ ਕੇ ਸਾਹਮਣੇ ਵਾਲਾ ਬੰਦਾ ਆਟੋਮੈਟਿਕਲੀ ਸਮਝ ਜਾਂਦਾ ਵੀ ਆਹ ਪੰਜਾਬੀ ਸੱਭਿਅਤਾ ਤੋਂ ਰਿਲੇਟਿਡ ਹੈ ਪੰਜਾਬ ਭਾਰਤ ਦਾ ਇੱਕ ਖੁਸ਼ਹਾਲ ਸੂਬਾ ਹੈ ਪੰਜਾਬ ਕੀ ਹੈ ਇੱਕ ਭਾਰਤ ਦਾ ਬਹੁਤ ਹੀ ਸੋਹਣਾ ਖੁਸ਼ਹਾਲ ਜਿਹਾ ਸੂਬਾ ਹੈਗਾ ਖੁਸ਼ਹਾਲ ਜੀ ਵਧੀਆ ਜੀ ਜਿਹੜਾ ਹੈਗਾ ਆਪਾਂ ਦੇਸ਼ ਦੀ ਗੱਲ ਕਰੀਏ ਤਾਂ ਸਾਡਾ ਪੰਜਾਬ ਹੈ ਪੁਰਾਤਨ ਸਮਿਆਂ ਵਿੱਚ ਨਾਂ ਦਾ ਸਪੂਤ ਸਿੱਧੂ ਹੁੰਦਾ ਸੀ ਪੰਜਾਬੀ ਸਮੇਂ ਦਾ ਜਿਹੜਾ ਪੁਰਾਤਨ ਸਮੇਂ ਦਾ ਜਿਹੜਾ ਪੰਜਾਬ ਹੈ ਇਹਦੇ ਵਿੱਚ 7 ਦਰਿਆ ਵਗਦੇ ਸਨ ਜਿਸ ਕਰਕੇ ਇਹਦਾ ਨਾਮ ਕੀ ਰੱਖਿਆ ਗਿਆ ਨਾਂ ਸਪਤ ਸਿੱਧੂ ਕੀ ਰੱਖਿਆ ਗਿਆ ਸਪਤ ਸਿੱਧੂ ਹੁੰਦਾ ਸੀ ਪ੍ਰਾਣੀ ਦੇ ਦੋ ਸੋਮਿਆਂ ਦੇ ਸੁੱਕਣ ਸਦਕਾ ਇਸ ਦਾ ਨਾਂ ਪੰਚ ਨਦ ਪੈ ਗਿਆ ਦੇਖੋ 7 ਦਰਿਆ ਹੁੰਦੀਆਂ ਸੀ ਦੋ ਦਰਿਆ ਦੇ ਸੁੱਕਣ ਦੇ ਕਾਰਨ ਕੀ ਹੋਇਆ ਇਸ ਦਾ ਨਾਮ ਪੰਜ ਦਰਿਆਵਾਂ 'ਤੇ ਕੀ ਰੱਖਿਆ ਗਿਆ ਪੰਚਨੰਦ ਪੈ ਗਿਆ ਕੀ ਨਾਮ ਪੈ ਗਿਆ ਪੰਚਨੰਦ 7 ਦਰਿਆ ਸੀ ਤਾਂ ਇਸਦਾ ਨਾਮ ਕੀ ਸੀ ਸਪਤ ਸਿੱਧੂ ਸੀ ਅਤੇ ਜਦੋਂ ਇੱਥੇ 5 ਦਰਿਆ ਵਗਣਾ ਸ਼ੁਰੂ ਹੋ ਗਏ ਤਾਂ ਇਸਦਾ ਨਾਮ ਕੀ ਕਰ ਦਿੱਤਾ ਗਿਆ ਪੰਚਨੰਦ ਕਰ ਦਿੱਤਾ ਗਿਆ ਫਿਰ ਫਾਰਸੀ ਪ੍ਰਭਾਵ ਸਦਕਾ ਇਸਦਾ ਨਾਂ ਪੰਚਵਤ ਤੋਂ ਪੰਜਾਬ ਹੋ ਗਿਆ ਦੇਖੋ ਫਿਰ ਕੀ ਹੋਇਆ ਪੰਜਾਬੀ ਪਰ ਫਾਰਸੀ ਪ੍ਰਭਾਵ ਪੈਣ ਕਰਕੇ ਇਹਦੇ ਵਿੱਚ ਫਾਰਸੀ ਪ੍ਰਭਾਵ ਵੀ ਪੈਣ ਕਰਕੇ ਕੀ ਹੋਇਆ ਇਸਦਾ ਨਾਂ ਪੰਚਨਦ ਤੋਂ ਪੰਜਾਬ ਹੋ ਗਿਆ ਪੰਜਾਬ ਦੇ ਸ਼ਬਦਾਂ ਵਿੱਚ ਕੀ ਹੈ 5 ਪਲੱਸ ਆਪ ਤੋਂ ਮਿਲ ਕੇ ਜਿਹੜਾ ਪੰਜਾਬ ਸ਼ਬਦ ਹੈ ਉਹ ਕਿੱਥੋਂ ਕਿਸ ਸ਼ਬਦਾਂ ਤੋਂ ਮਿਲ ਕੇ ਬਣਿਆ 5 ਪਲੱਸ ਆਪ ਤੋਂ ਮਿਲ ਕੇ ਬਣਿਆ ਹੈ ਭਾਵ 5 ਪਾਣੀਆਂ ਦਾ ਦੇਸ਼ ਇਹਦਾ ਅਰਥ ਕੀ ਹੈ 5 ਪਾਣੀਆਂ ਦਾ ਦੇਸ਼ ਦੇਖੋ 7 ਦਰਿਆ ਵਗਦੇ ਸੀ ਤਾਂ ਇਹਦਾ ਨਾਮ ਸਪਤ ਸਿੱਧੂ ਸੀ ਜਦੋਂ 2 ਦਰਿਆ ਸੁੱਕ ਗਏ ਤਾਂ ਇਹਦਾ ਨਾਮ ਕੀ ਕਰ ਦਿੱਤਾ ਗਿਆ ਪੰਚਨਦ ਕਰ ਦਿੱਤਾ ਗਿਆ ਅਤੇ ਫਿਰ ਕੀ ਹੋਇਆ ਜਦੋਂ ਫਾਰਸੀ ਬੁਨਿਆਦੀ ਪ੍ਰਭਾਵੀਆਂ ਦੇ ਉੱਤੇ ਪੈਣਾ ਸ਼ੁਰੂ ਹੋਇਆ ਤਾਂ ਪੰਚਨਦ ਤੋਂ ਇਹਦਾ ਨਾਮ ਕੀ ਕੀਤਾ ਗਿਆ ਪੰਜਾਬ ਕੀਤਾ ਗਿਆ ਅਤੇ ਫਿਰ ਦੇਖੋ ਪੰਜਾਬ ਕਿਹੜੇ ਸ਼ਬਦਾਂ ਤੋਂ ਮਿਲਿਆ 5 ਪਲੱਸ ਆਬ ਅਤੇ ਜਿਹਦਾ ਅਰਥ ਕੀ ਹੁੰਦਾ ਹੁੰਦਾ ਕੀ ਹੈ ਭਾਵ 5 ਪਾਣੀਆਂ ਦਾ ਦੇਸ਼ 5 ਪਾਣੀਆਂ ਮਤਲਬ 5 ਦਰਿਆਵਾਂ ਦੇ ਪਾਣੀ ਨਾਲ ਮਿਲ ਕੇ ਬਣਿਆ ਹੋਇਆ ਪੰਜਾਬ ਦੇਸ਼ ਇਹ 5 ਪਾਣੀ 5 ਦਰਿਆਵਾਂ ਦੇ ਰੂਪ ਵਿੱਚ ਹਨ ਇਹਨਾਂ ਦਰਿਆਵਾਂ ਸਦਕਾ ਹੀ ਪੰਜਾਬ ਦੀ ਧਰਤੀ ਉਪਜਾਊ ਬਣੀ ਇਹਨਾਂ 5 ਦਰਿਆਵਾਂ ਕਰਕੇ ਹੀ ਸਾਡੀ ਧਰਤੀ ਕੀ ਹੈ ਬਹੁਤ ਹੀ ਉਪਜਾਊ ਹੈ ਅਤੇ ਇੱਥੇ ਫਸਲਾਂ ਵੀ ਬਹੁਤ ਸੋਹਣੀਆਂ ਹੁੰਦੀਆਂ ਹਨ ਇਸੀ ਉਪਜਾਊ ਪੁਣੇ ਕਰਕੇ ਪੰਜਾਬ ਦਾ ਖੇਤੀਬਾੜੀ ਪੈਦਾ ਧੰਦਾ ਹੋਂਦ ਵਿੱਚ ਆਏ ਮਤਲਬ ਕਿ ਹੋਂਦ ਵਿੱਚ ਆਉਣਾ ਕਿਸੇ ਕੰਮ ਦਾ ਬਹੁਤ ਹੀ ਸੋਹਣੇ ਰੂਪ ਵਿੱਚ ਸਾਹਮਣੇ ਪ੍ਰਗਟ ਹੋਣਾ ਇਸ ਧੰਦੇ ਸਦਕਾ ਹੀ ਪੰਜਾਬ ਦਾ ਵੱਖਰੀ ਕਿਸਮ ਦਾ ਸਮਾਜਿਕ ਪਰਿਵਾਰਕ ਅਤੇ ਸੱਭਿਆਚਾਰਕ ਸੰਦਰਭ ਉੱਭਰਿਆ ਇਹਦੇ ਵਿੱਚ ਕੀ ਹੈ ਕਿ ਇਸੇ ਧੰਦੇ ਸਦਕਾ ਹੀ ਪੰਜਾਬ ਦਾ ਜਿਹੜਾ ਵੱਖਰੀ ਕਿਸਮ ਦਾ ਜਿਹੜਾ
ਪਰਿਵਾਰਕ ਅਤੇ ਸੱਭਿਆਚਾਰਕ ਸੰਦਰਭ ਹੈ ਉਹ ਉੱਭਰ ਕੇ ਸਾਹਮਣੇ ਆਇਆ। ਖੇਤੀਬਾੜੀ ਆਧਾਰਿਤ ਅਰਥ ਵਿਵਸਥਾ ਨੇ ਹੀ ਇੱਕ ਨਵੇਕਲੀ ਕਿਸਮ ਦੀ ਚੇਤਨਾ ਅਤੇ ਲੋਕਧਾਰ ਨੂੰ ਜਨਮ ਦਿੱਤਾ। ਇਸ ਨਾਲ ਕੀ ਹੋਇਆ, ਖੇਤੀਬਾੜੀ ਆਧਾਰਿਤ ਜਿਹੜੇ ਨਵੇਂ ਤੋਂ ਨਵੇਂ ਜਿਹੜੇ ਖੇਤਰ ਸੀ ਉਹ ਖੁੱਲ੍ਹਣੇ ਸ਼ੁਰੂ ਹੋਏ। ਨਵੇਕਲੀ ਕਿਸਮ ਮਤਲਬ ਨਵੇਂ ਤਰੀਕਿਆਂ ਨਾਲ ਕੰਮ ਕਰਨ ਦੀ ਪ੍ਰੇਰਣਾ ਸਾਹਮਣੇ ਆਈ ਅਤੇ ਇਹਦੇ ਨਾਲ ਕੀ ਹੋਇਆ, ਇੱਕ ਲੋਕਧਾਰ ਮਤਲਬ ਇੱਕ ਨਵੇਂ ਲੋਕਾਂ ਦੇ ਪ੍ਰਤੀ ਪ੍ਰੇਮ ਦਾ ਜਨਮ ਦਿੱਤਾ ਗਿਆ। ਪੰਜਾਬੀ ਵਿਅਕਤੀ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਪੰਜਾਬੀ ਭਾਸ਼ਾ ਵੀ ਇਸੇ ਖਿੱਤੇ ਵਿੱਚ ਹੀ ਵਿਕਸਿਤ ਹੋਈ ਹੈ। ਪੰਜਾਬੀ ਵਿਅਕਤੀ ਦੇ ਭਾਵਾਂ ਨੂੰ ਮਤਲਬ ਕਿ ਮਨ ਦੇ ਜਿਹੜੇ ਵਿਅਕਤੀ ਦੇ ਭਾਵ ਹੁੰਦੇ ਉਹਨੂੰ ਪ੍ਰਗਟ ਕਰਨ ਲਈ ਜਿਹੜੀ ਸਾਡੀ ਪੰਜਾਬੀ ਭਾਸ਼ਾ ਉਹ ਇਸੇ ਖੇਤਰ ਦੇ ਵਿੱਚ ਵਿਕਸਿਤ ਹੋਈ ਹੈ, ਬਣੀ ਹੈ। ਵੈਦਿਕ ਸੰਸਕ੍ਰਿਤੀ ਅਤੇ ਲੌਕਿਕ ਸੰਸਕ੍ਰਿਤੀ ਕ੍ਰਮਵਾਰ ਪੜ੍ਹੇ ਲਿਖੇ ਅਤੇ ਆਮ ਲੋਕਾਂ ਦੀ ਬੋਲੀ ਵਜੋਂ ਪ੍ਰਵਾਨ ਹੋਈ। ਵੈਦਿਕ ਸੰਸਕ੍ਰਿਤੀ ਅਤੇ ਲੌਕਿਕ ਸੰਸਕ੍ਰਿਤੀ ਜ਼ਿਆਦਾਤਰ ਕੀ ਹੈ, ਪੜ੍ਹੇ ਲਿਖੇ ਅਤੇ ਆਮ ਲੋਕਾਂ ਦੇ ਬੋਲੀ ਜਾਣ ਵਜੋਂ ਹੀ ਪ੍ਰਵਾਨ ਹੋਈ ਹੈ, ਵੀ ਆਹ ਬੋਲੀ ਜਾਂਦੀ ਸੀ ਅੱਡ ਅੱਡ ਲੋਕਾਂ ਦੇ ਦੁਆਰਾ। ਪੰਜਾਬੀ ਲਈ ਇਹ ਗੱਲ ਮਾਣ ਵਾਲੀ ਹੈ ਕਿ ਸੰਸਕ੍ਰਿਤਿਕ ਗ੍ਰੰਥ ਰਿਗਵੇਦ ਪੰਜਾਬ ਦੀਆਂ ਨਦੀਆਂ ਦੇ ਕੰਢੇ 'ਤੇ ਰਚਿਆ ਗਿਆ ਅਤੇ ਪੰਜਾਬ ਲਈ ਸਭ ਤੋਂ ਵੱਡੀ ਸਭ ਤੋਂ ਮੇਨ ਮਾਣ ਦੀ ਗੱਲ ਕਿਹੜੀ ਹੈ ਕਿ ਇੱਥੇ ਸੰਸਕ੍ਰਿਤ ਦਾ ਜਿਹੜਾ ਗ੍ਰੰਥ ਸੀ ਕਿਹੜਾ, ਰਿਗਵੇਦ। ਆਹ ਤੁਸੀਂ 8ਵੀਂ ਕਲਾਸ ਦੇ ਪਹਿਲੇ ਚੈਪਟਰ ਵਿੱਚ ਵੀ ਪੜ੍ਹਿਆ ਹੀ ਹੋਊਗਾ ਕਿ ਸਾਡੇ ਪੰਜਾਬ ਨੇ ਸਭ ਤੋਂ ਪਹਿਲਾਂ ਸੰਸਕ੍ਰਿਤ ਵਿੱਚ ਲਿਖਿਆ ਗਿਆ ਰਿਗਵੇਦ ਗ੍ਰੰਥ ਦਿੱਤਾ ਸੀ ਪੂਰੇ ਭਾਰਤ ਨੂੰ। ਅੱਗੇ ਦੇਖੋ, ਰਿਗਵੇਦ ਨਦੀਆਂ ਦੇ ਕੰਢੇ 'ਤੇ ਲਿਖਿਆ ਗਿਆ। ਅੱਗੇ ਦੇਖੋ ਕੀ ਦਿੱਤਾ ਹੋਇਆ, ਮਹਾਨ ਵਿਆਕਰਨ ਪ੍ਰਣਾਣਿਨੀ ਇਸੇ ਭਾਸ਼ਾ ਦਾ ਵਿਦਵਾਨ ਹੈ। ਅਤੇ ਹੁਣ ਇਸ ਵਿਆਕਰਨ ਦੇ, ਇਸ ਸੰਸਕ੍ਰਿਤੀ ਦੇ ਜਿਹੜੇ ਰਚਇਤਾ ਹੈ ਉਹ ਕੌਣ ਹੈ, ਉਹਦਾ ਨਾਮ ਕੀ ਹੈ, ਪ੍ਰਣਾਣਿਨੀ ਹੈ। ਇਸ ਵਿੱਚ ਆਪਾਂ ਪੜ੍ਹਿਆ ਕਿ ਪੰਜਾਬ ਦੀ ਜਿਹੜੀ ਕਵਿਤਾ ਹੈ ਰਿਗਵੇਦ ਉਹ ਸਾਡੇ ਭਾਰਤ ਨੇ ਸਭ ਤੋਂ ਪਹਿਲਾਂ ਸੰਸਕ੍ਰਿਤੀ ਭਾਸ਼ਾ ਵਿੱਚ ਨਦੀਆਂ ਦੇ ਕੰਢੇ ਦੇ ਉੱਤੇ ਰਚੀ ਅਤੇ ਇਸ ਦੇ ਰਚਇਤਾ ਵਿਆਕਰਨ ਦੇ ਜਿਹੜੇ ਰਚਇਤਾ ਸੀ ਉਹ ਸੀ ਪਾਣਿਨੀ, ਇਸੇ ਭਾਸ਼ਾ ਦਾ ਵਿਦਵਾਨ। ਵਿਆਕਰਨ ਨਾਮਾਂ ਵਿੱਚ ਵੱਜੀ ਹੋਣ ਕਰਕੇ ਸੰਸਕ੍ਰਿਤਿਕ ਭਾਸ਼ਾ ਆਮ ਲੋਕਾਂ ਤੋਂ ਦੂਰ ਹੁੰਦੀ ਗਈ। ਇਸ ਕਾਰਨ ਕੀ ਹੋਇਆ ਕਿ ਜਿਹੜੀ ਸਾਡੀ ਸੰਸਕ੍ਰਿਤ ਭਾਸ਼ਾ ਸੀ ਉਹ ਹੈ ਪੂਰੇ ਲੋਕਾਂ ਤੋਂ ਦੂਰ ਹੁੰਦੀ ਗਈ ਅਤੇ ਸਧਾਰਨ ਲੋਕਾਂ ਦੀ ਭਾਸ਼ਾ ਪ੍ਰਕਿਰਤੀ ਵਜੋਂ ਵਿਕਸਿਤ ਹੋਈ। ਸੰਸਕ੍ਰਿਤ ਦੇ ਰੂਪ ਦੇ ਵਿੱਚ ਇੱਕ ਸਰਲ ਜਿਹੀ ਭਾਸ਼ਾ ਉੱਭਰ ਕੇ ਸਾਡੇ ਸਾਹਮਣੇ ਆਈ। ਅੱਗੇ ਪ੍ਰਾਕਿਰਤਿਕ ਅਪਰਵਸ਼ ਦੇਸ਼ ਰੂਪ ਵਿੱਚ ਵਿਕਸਿਤ ਹੁੰਦਾ ਹੈ, ਜਿਸ ਵਿੱਚ ਸ਼੍ਰੋਮਣੀ ਅਤੇ ਪੇਸ਼ਾਨੀ ਅਪਰਵਸ਼ ਪੰਜਾਬੀ ਭਾਸ਼ਾ ਦੇ ਨਿਕਾਸ ਸਰੋਤ ਹਨ। ਇਸ ਤੋਂ ਬਾਅਦ ਬਾਬਾ ਫਰੀਦ ਜੀ ਦੀ ਰਚਨਾ ਨਾਲ ਪੰਜਾਬ ਆਪਣੇ ਆਧੁਨਿਕ ਸਰੂਪ ਦੇ ਨੇੜੇ ਸਰੋਤ ਹੁੰਦਾ ਗਿਆ। ਸਿੱਖ ਗੁਰੂ ਸਾਹਿਬਾਨ ਨੇ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਨੂੰ, ਹੁਣ ਦੇਖੋ ਸਾਡੇ ਜਿਹੜੇ ਵਿਆਕਰਨ ਦੇ, ਸਭ ਤੋਂ ਪਹਿਲਾਂ ਸਾਡੇ ਪੰਜਾਬੀ ਸਭ ਤੋਂ ਮਹਾਨ ਗੱਲ ਕਿਹੜੀ ਸੀ, ਆ ਕਿ ਇੱਥੇ ਕੀ ਹੈ, ਇੱਕ ਵਿਆਕਰਨ ਦੇ ਰੂਪ 'ਚ ਸੰਸਕ੍ਰਿਤਿਕ ਗ੍ਰੰਥ ਲਿਖਿਆ ਗਿਆ ਜਿਹਦਾ ਨਾਮ ਸੀ ਰਿਗਵੇਦ, ਜਿਹਦੇ ਵਿਆਕਰਨ ਦੇ ਰਚਇਤਾ ਕੌਣ ਸੀ, ਉਹ ਸੀ ਪ੍ਰਣਾਣਿਨੀ, ਜਿਨ੍ਹਾਂ ਨੇ ਕੀ ਹੈ ਵਿਆਕਰਨ ਦਾ ਵਿਕਾਸ ਕੀਤਾ। ਅਤੇ ਫਿਰ ਧੀਰੇ ਧੀਰੇ ਕੀ ਹੋਇਆ ਕਿ ਵਿਆਕਰਨ ਦੇ ਨਾਮਾਂ ਵਿੱਚ ਜਿਹੜੀ ਸੰਸਕ੍ਰਿਤ ਭਾਸ਼ਾ ਸੀ ਉਹ ਆਮ ਲੋਕਾਂ ਤੋਂ ਦੂਰ ਹੋ ਕੇ ਸਧਾਰਨ ਉਹਦੇ ਵਿੱਚੋਂ ਜਿਹੜੀਆਂ ਸਰਲ ਭਾਸ਼ਾਵਾਂ ਸੀ ਉਹ ਨਿਕਲ ਕੇ ਸਾਹਮਣੇ ਆਈਆਂ। ਅੱਗੇ ਪ੍ਰਾਕਿਰਤਿਕ ਅਪਰਵਸ਼ ਦੇਸ਼ ਰੂਪ ਵਿੱਚ ਵਿਕਸਿਤ ਹੁੰਦੀ ਹੈ। ਇਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਪ੍ਰਾਕਿਰਤਿਕ ਅਪਰਵਸ਼ ਦੇਸ਼ ਸੀ ਉਹ ਵਿਕਸਿਤ ਹੋਏ, ਮਤਲਬ ਕਿ ਇੱਕ ਨੋਰਮਲ ਭਾਸ਼ਾ ਜਿਹੜੀ ਹੈ ਉਹ ਵਿਕਸਿਤ ਹੋਈ, ਬਣੀ। ਫਿਰ ਕੀ ਹੈ, ਅੱਗੇ ਪ੍ਰਾਕਿਰਤਿਕ ਅਪਰਵਸ਼ ਦੇਸ਼ ਦੇ ਰੂਪ ਵਿੱਚ ਵਿਕਸਿਤ ਹੋਈ, ਜਿਸ ਵਿੱਚ ਸ਼੍ਰੋਮਣੀ ਅਤੇ ਪੇਸ਼ਾਨੀ ਅਪਰਵਸ਼ ਪੰਜਾਬੀ ਭਾਸ਼ਾ ਦੇ ਨਿਕਾਸ ਸਰੋਤ ਹਨ, ਮਤਲਬ ਕਿ ਵਿਕਸਿਤ ਸਰੋਤ ਜਿਹੜੇ ਹਨ। ਇਸ ਤੋਂ ਬਾਅਦ ਬਾਬਾ ਫਰੀਦ ਜੀ ਦੀ ਰਚਨਾ, ਹੁਣ ਦੇਖੋ ਬਾਬਾ ਫਰੀਦ ਜੀ ਦੀ ਰਚਨਾ ਪੰਜਾਬ ਆਪਣੇ ਆਧੁਨਿਕ ਸਰੂਪ ਦੇ ਨੇੜੇ ਹੁੰਦੀ ਹੈ, ਮਤਲਬ ਕਿ ਸਭ ਤੋਂ ਨੇੜੇ ਸਾਡੇ ਕੀ ਹੈ, ਬਾਬਾ ਫਰੀਦ ਜੀ ਦੀ ਰਚਨਾ ਪੰਜਾਬੀ ਦੀ ਕਿਹੜੀ ਹੈ, ਜਿਹੜੀ ਸਭ ਤੋਂ ਨੇੜੇ ਕਿ ਸਾਡੇ ਬਾਬਾ ਫਰੀਦ ਜੀ ਸਭ ਤੋਂ ਮਸ਼ਹੂਰ ਹਨ, ਜਿਨ੍ਹਾਂ ਦੀਆਂ ਕਵਿਤਾਵਾਂ ਆਪਾਂ ਅੱਜ ਵੀ ਪੜ੍ਹਨ 'ਚ ਸੁਣਨ 'ਚ ਮਿਲਦੀ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਾਬਾ ਫਰੀਦ ਜੀ ਦੀਆਂ ਰਚਨਾਵਾਂ ਦਾ ਵਰਣਨ ਦੇਖਣ ਨੂੰ ਮਿਲਦਾ ਹੈ। ਸਿੱਖ ਗੁਰੂ ਸਾਹਿਬਾਨ ਨੇ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਨੂੰ ਵਿਉਤਬੱਧ ਕੀਤਾ। ਹੁਣ ਆਪਾਂ ਆਪਣੀ ਭਾਸ਼ਾ ਨੂੰ, ਪੰਜਾਬੀ ਲੈਂਗੁਏਜ ਨੂੰ ਗੁਰਮੁਖੀ ਲਿਪੀ ਕਿਉਂ ਕਹਿੰਦੇ ਹਾਂ, ਕਿਉਂਕਿ ਇੱਥੇ ਕੀ ਹੈ, ਪੰਜਾਬੀ ਭਾਸ਼ਾ ਦੇ ਜਿਹੜੇ ਸਿੱਖ ਗੁਰੂ ਸਾਹਿਬਾਨ ਸੀ ਉਹਨਾਂ ਨੇ ਆਪਣੇ ਪੰਜਾਬੀ ਭਾਸ਼ਾ ਦੇ ਗਿਆਨ ਨੂੰ ਜਾਂ ਗੁਰਬਾਣੀ ਨੂੰ ਪ੍ਰਗਟ ਕਰਨ ਲਈ ਗੁਰਮੁਖੀ ਲਿਪੀ ਨੂੰ ਹੀ ਵਿਉਤਬੱਧ ਕੀਤਾ, ਉਹਦਾ ਹੀ ਯੂਜ਼ ਕੀਤਾ। ਅਜਿਹੇ ਗ੍ਰੰਥ ਪੰਜਾਬੀ ਭਾਸ਼ਾ ਅਤੇ ਗੁਰਮੁਖੀ ਲਿਪੀ ਦਾ ਸਰਵ ਪ੍ਰਮਾਣਿਤ ਸਰੋਤ ਹੈ ਅਤੇ ਆਹੀ ਸਾਡੀ ਪੰਜਾਬੀ ਭਾਸ਼ਾ ਦੇ ਵਿਕਸਿਤ ਹੋਣ ਦਾ ਸਭ ਤੋਂ ਪ੍ਰਮਾਣਿਤ ਸਰੋਤ ਸਾਨੂੰ ਪ੍ਰਾਪਤ ਹੋਇਆ। ਵੱਖ ਵੱਖ ਪੜਾਵਾਂ ਵਿੱਚੋਂ ਲੰਘਦੇ ਸਮੇਂ ਅਰਬੀ, ਫਾਰਸੀ, ਉਰਦੂ, ਅੰਗਰੇਜ਼ੀ ਆਦਿ ਭਾਸ਼ਾਵਾਂ ਦਾ ਪ੍ਰਭਾਵ ਕਬੂਦਲੀ ਹੋਇਆ, ਪੰਜਾਬ ਭਾਸ਼ਾ ਆਪਣੇ ਆਧੁਨਿਕ ਸਰੂਪ ਨੂੰ ਪ੍ਰਾਪਤ ਹੁੰਦੀ ਹੈ। ਦੇਖੋ ਇਸ ਤੋਂ ਬਾਅਦ ਕੀ ਕਿਹਾ ਗਿਆ ਕਿ ਵਿਉਤਬੱਧਤਾ ਕੀਤੀ ਗਈ, ਕਿਹਨਾਂ ਦੁਆਰਾ ਕੀਤੀ ਗਈ, ਸਾਡੇ ਸਿੱਖ ਗੁਰੂ ਸਾਹਿਬਾਨਾਂ ਦੁਆਰਾ ਕੀਤੀ ਗਈ ਅਤੇ ਉਹਨਾਂ ਨੇ ਹੀ ਇਸ ਗ੍ਰੰਥ ਗੁਰੂ ਗ੍ਰੰਥ ਵਿੱਚ ਆਦਿ ਗ੍ਰੰਥ ਵਿੱਚ ਕੀ ਹੈ ਪੰਜਾਬੀ ਭਾਸ਼ਾ ਦਾ ਕੀ ਹੈ ਵਿਕਾਸ ਕੀਤਾ, ਉਹਨੂੰ ਯੂਜ਼ ਕੀਤਾ, ਸਰਵ ਪ੍ਰਮਾਣਿਤ ਸਰੋਤ ਦਿੱਤਾ, ਮਤਲਬ ਕਿ ਇੱਕ ਉੱਚੀ ਪਦਵੀ ਦਿੱਤੀ।
ਵੱਖ-ਵੱਖ ਪੜਾਵਾਂ ਵਿੱਚ ਲੰਘਦੇ ਸਮੇਂ ਕੀ ਸੀ? ਅਰਬੀ, ਫਾਰਸੀ, ਉਰਦੂ, ਅੰਗਰੇਜ਼ੀ, ਇਹਨਾਂ ਭਾਸ਼ਾਵਾਂ ਦਾ ਵੀ ਯੂਜ਼ ਕੀਤਾ ਗਿਆ। ਭਾਸ਼ਾ ਨੂੰ ਪ੍ਰਭਾਵੀ ਕਬੂਦਲੀ ਹੁੰਦਿਆਂ ਹੋਇਆਂ ਭਾਸ਼ਾ ਆਪਣੇ ਆਧੁਨਿਕ ਸਰੂਪ ਨੂੰ ਪ੍ਰਾਪਤ ਹੁੰਦੀ ਹੈ। ਪੰਜਾਬੀ ਵਿਅਕਤੀ ਦੇ ਸੁਭਾਅ ਨੂੰ ਨਿਸ਼ਚਿਤ ਕਰਨ ਵਿੱਚ ਪੰਜਾਬ ਭਾਸ਼ਾ ਦਾ ਇਸ ਦਾ ਭਰਪੂਰ ਯੋਗਦਾਨ ਹੁੰਦਾ। ਦੇਖੋ, ਪੰਜਾਬੀ ਭਾਸ਼ਾ ਦੇ ਲਈ ਸਭ ਤੋਂ ਗਰਵ ਦੀ ਗੱਲ ਪਹਿਲਾਂ ਕਿਹੜੀ ਹੋਈ? ਸਭ ਤੋਂ ਗਰਵ ਦੀ ਗੱਲ ਆ ਹੋਈ ਕਿ ਇੱਥੇ ਰਿਗਵੇਦ ਲਿਖਿਆ ਗਿਆ ਸੰਸਕ੍ਰਿਤੀ ਦੇ ਵਿੱਚ। ਉਹਦੇ ਰਚਯਿਤਾ ਕੌਣ ਸੀਗੇ? ਪ੍ਰਮਾਣੀ ਨਹੀਂ ਸੀ। ਉਸ ਤੋਂ ਬਾਅਦ ਸਾਡੀ ਪੰਜਾਬੀ ਭਾਸ਼ਾ ਨੂੰ ਇੱਕ ਮੁੱਖ ਰੂਪ ਕਦੋਂ ਦਿੱਤਾ ਗਿਆ? ਇੱਕ ਉੱਚੀ ਪਦਵੀ ਕਦੋਂ ਪ੍ਰਾਪਤ ਹੋਈ? ਜਦੋਂ ਸਿੱਖ ਗੁਰੂ ਸਾਹਿਬਾਨਾਂ ਦੇ ਦੁਆਰਾ ਇਹਨੂੰ ਗੁਰਮੁਖੀ ਲਿਪੀ ਨੂੰ ਗੁਰੂ ਗ੍ਰੰਥ ਸਾਹਿਬ ਇੱਕ ਪੂਰਨ ਜਿਹੜਾ ਆਪਣਾ ਸ਼ੁੱਧ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਅਤੇ ਇਹਨੂੰ ਇੱਕ ਪ੍ਰਮਾਣਿਤ ਰੂਪ ਪ੍ਰਾਪਤ ਹੋਇਆ, ਇੱਕ ਬਹੁਤ ਉੱਚੀ ਪਦਵੀ ਪ੍ਰਾਪਤ ਹੋਈ ਪੰਜਾਬੀ ਭਾਸ਼ਾ ਨੂੰ। ਪੰਜਾਬੀ ਸੱਭਿਆਚਾਰ ਦੀ ਸਿਰਜਣਾ ਵਿੱਚ ਇਸ ਦੇ ਇਤਿਹਾਸ ਅਤੇ ਭੂਗੋਲ ਦਾ ਵਿਸ਼ੇਸ਼ ਯੋਗਦਾਨ ਹੈ। ਪੰਜਾਬੀ ਸੱਭਿਅਤਾ ਦੇ ਵਿੱਚ ਭੂਗੋਲ ਦਾ ਇਤਿਹਾਸ ਦਾ ਵੀ ਵਿਸ਼ੇਸ਼ ਯੋਗਦਾਨ ਮੰਨਿਆ ਜਾਂਦਾ ਹੈ। ਸੱਭਿਆਚਾਰਕ ਲੱਛਣ ਇਸ ਆਧਾਰ ਦਾ ਹੀ ਰੂਪ ਹਨ। ਇੱਥੋਂ ਦੇ ਦਰਿਆਵਾਂ, ਪਹਾੜਾਂ ਅਤੇ ਮੈਦਾਨਾਂ ਪੰਜਾਬੀ ਸੱਭਿਆਚਾਰਾਂ ਨੂੰ ਵੰਨ ਸੁਵੰਨਾ ਸੁਵੰਨਤਾ ਦਿੱਤੀ ਹੈ ਅਤੇ ਦੇਸ਼ੀ ਵਿਦੇਸ਼ੀ ਜਾਤਾਂ ਅਤੇ ਨਸਲਾਂ ਨੇ ਇਸ ਵੰਨ ਸੁਵੰਨਤਾ ਨੂੰ ਬਹੁਰੰਗਾ ਕਰ ਦਿੱਤਾ ਹੈ। ਬਹੁਰੰਗਾ ਮਤਲਬ ਕਿ ਇੱਥੋਂ ਦੀ ਜਿਹੜੀ ਸੰਸਕ੍ਰਿਤੀ ਹੈ, ਇੱਥੋਂ ਦੇ ਜਿਹੜੇ ਭੂਗੋਲ ਹੈ, ਇਤਿਹਾਸ ਹੈ, ਦਰਿਆ, ਪਹਾੜ ਹੈ, ਆਹ ਵੀ ਇੱਕ ਆਪਦੇ ਆਪ ਦੇ ਰੂਪ ਵਿੱਚ ਬਹੁਤ ਹੀ ਪ੍ਰਮੁੱਖ ਸਥਾਨ ਰੱਖਦੇ ਹਨ। ਅੱਗੇ ਪੰਜਾਬੀ ਦੀ ਭੂਗੋਲਿਕ ਸਥਿਤੀ ਉੱਤੇ ਇੱਕ ਹੋਰ ਵੱਡਾ ਪ੍ਰਭਾਵ ਇਹ ਹੈ ਕਿ ਪੰਜਾਬੀ ਦੀ ਭੂਗੋਲਿਕ ਸਥਿਤੀ ਜਿਹੜੀ ਹੈਗੀ ਉਹਦੇ 'ਤੇ ਇੱਕ ਵੱਡਾ ਪ੍ਰਭਾਵ ਕਿਹੜਾ ਹੈ ਕਿ ਪ੍ਰਾਚੀਨ ਸਮੇਂ ਤੋਂ ਹੀ ਵਿਦੇਸ਼ੀ ਹਮਲਾਵਰ ਪੰਜਾਬ ਦੇ ਰਸਤੇ ਤੋਂ ਹੀ ਭਾਰਤ ਵਿੱਚ ਦਾਖਲ ਹੁੰਦੇ ਹਨ। ਕਿ ਪੁਰਾਣੇ ਸਮੇਂ ਤੋਂ ਲੈ ਕੇ ਪ੍ਰਾਚੀਨ ਸਮੇਂ ਤੋਂ ਲੈ ਕੇ ਅੱਜ ਤੱਕ ਦੇ ਵਿੱਚ ਇੱਕ ਸਭ ਤੋਂ ਭੂਗੋਲਿਕ ਸਥਿਤੀ ਦੇ ਵਿੱਚ ਵੱਡਾ ਪ੍ਰਭਾਵ ਕਿਹੜਾ ਪੈਂਦਾ ਕਿ ਇੱਥੋਂ ਕੀ ਇਹ ਜਿਹੜੇ ਵਿਦੇਸ਼ੀ ਹਮਲਾਵਰ ਜਿਹੜੇ ਹੁੰਦੇ ਆ ਉਹ ਕੀ ਆਪਣੇ ਭਾਰਤ ਦੇ ਵਿੱਚ ਐਂਟਰੀ ਕਰ ਜਾਂਦੇ ਆ। ਇਸ ਲਈ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਹਮਲਾਵਰਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮ ਅਖਾਣ ਦੀ ਇਹ ਪੁਸ਼ਟੀ ਕਰਦਾ ਕਿ ਇਸ ਲਈ ਪੰਜਾਬ ਦੇ ਜਿਹੜੇ ਨੌਜਵਾਨ ਹਨ ਉਹਨਾਂ ਲਈ ਇੱਕ ਅਖਾਣ ਬੋਲਿਆ ਜਾਂਦਾ ਹੈ। ਉਹ ਅਖਾਣ ਕਿਹੜਾ ਹੈਗਾ ਕਿ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਮਤਲਬ ਕਿ ਉਹ ਹਮੇਸ਼ਾ ਹੀ ਉਸ ਨੂੰ ਮੁਸੀਬਤ ਦਾ ਜੰਮਦੇ ਸਾਰ ਹੀ ਕੀ ਹੈ ਮੁਸੀਬਤਾਂ ਦਾ ਸਾਹਮਣਾ ਕਰਨ ਲਈ ਤਿਆਰ ਕੀਤਾ ਜਾਂਦਾ ਹੈ। ਇਹ ਅਖਾਣ ਦੀ ਪੁਸ਼ਟੀ ਕੀਤੀ ਜਾਂਦੀ ਹੈ ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਕੀ ਹੈ, ਜਿਹੜੇ ਵੀ ਹਮਲਾਵਰ ਆਉਂਦੇ ਹਨ ਉਸ ਦਾ ਸਾਹਮਣਾ ਪੰਜਾਬ ਨੂੰ ਸਭ ਤੋਂ ਪਹਿਲਾਂ ਕਰਨਾ ਪੈਂਦਾ ਹੈ, ਫਿਰ ਭਾਰਤ ਦੇ ਵਿੱਚ ਉਹ ਪੂਰੇ 'ਚ ਦਾਖਲ ਹੁੰਦੇ ਹਨ। ਇਸ ਤੋਂ ਬਾਅਦ ਹੈ ਅਖਾਣ ਦੀ ਇਹ ਪੁਸ਼ਟੀ ਕਰਦਾ ਇਹ ਲੋਕ ਦਲੇਰੀ ਨਾਲ ਰਣਭੂਮੀ ਵਿੱਚ ਜੂਝਦੇ ਹਨ। ਇਸ ਤੋਂ ਬਾਅਦ ਕੀ ਹੈ, ਦਲੇਰੀ ਨਾਲ, ਹੌਸਲੇ ਨਾਲ, ਹਿੰਮਤ ਨਾਲ ਕੀ ਹੈ ਇਸ ਭੂਮੀ ਵਿੱਚ ਜੂਝਦੇ ਹਨ। ਇਹ ਪੰਜਾਬੀਆਂ ਦੇ ਸੁਭਾਅ ਦਾ ਇੱਕ ਪਹਿਲੂ ਹੈ ਜਿਹੜਾ ਲੋਕਾਂ ਨੂੰ ਇੱਕਜੁੱਟ ਹੋ ਕੇ ਰਹਿਣ ਦੀ ਪ੍ਰੇਰਣਾ ਦਿੰਦਾ ਅਤੇ ਪੰਜਾਬੀਆਂ ਦੇ ਇਸ ਸੁਭਾਅ ਤੋਂ ਸਾਨੂੰ ਕੀ ਪ੍ਰੇਰਣਾ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਹੀ ਇੱਕਜੁੱਟ ਹੋ ਕੇ ਰਹਿਣ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ। ਪੰਜਾਬੀ ਸੱਭਿਆਚਾਰ ਮੁੱਢਲੇ ਰੂਪ ਵਿੱਚ ਖੇਤੀਬਾੜੀ ਆਧਾਰਿਤ ਸੱਭਿਆਚਾਰ ਹੈ ਅਤੇ ਪੰਜਾਬ ਦੇ ਵਿੱਚ ਹੁਣ ਤਾਈਂ ਆਪਾਂ ਪੰਜਾਬੀ ਭਾਸ਼ਾ ਅਤੇ ਪੰਜਾਬੀ ਦੇ ਨਾਮ ਦੇ ਬਾਰੇ 'ਚ ਪੜ੍ਹਿਆ ਅਤੇ ਉਸ ਤੋਂ ਆਪਾਂ ਨੂੰ ਕੀ ਪ੍ਰੇਰਣਾ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਇੱਕਜੁੱਟ ਰਹਿਣਾ ਚਾਹੀਦਾ ਹੈ। ਅਤੇ ਅੱਗੇ ਸਾਨੂੰ ਜਾਣਕਾਰੀ ਮਿਲਦੀ ਹੈ ਇਸ ਦੀ ਖੇਤੀਬਾੜੀ ਤੋਂ ਰਿਲੇਟਿਡ ਕੀ ਮਿਲਦੀ ਹੈ ਕਿ ਪੰਜਾਬੀ ਸੱਭਿਆਚਾਰ ਮੁੱਢਲੇ ਰੂਪ ਵਿੱਚ ਖੇਤੀਬਾੜੀ ਆਧਾਰਿਤ ਸੱਭਿਆਚਾਰ ਹੈ। ਕਿਰਤ ਪੱਖੀ ਹੋਣ ਕਰਕੇ ਇਸ ਬਣਤਰ ਵਿੱਚ ਵਿਹਲਤ ਜਾਂ ਨਿਕੰਮੇ ਬੰਦੇ ਲਈ ਕੋਈ ਥਾਂ ਨਹੀਂ ਹੈ। ਅਤੇ ਪੰਜਾਬ ਦੇ ਵਿੱਚ ਕੀ ਹੈ, ਕਿਰਤ ਪੱਖੀ ਹੋਣ ਕਰਕੇ ਮਤਲਬ ਇੱਕ ਮਿਹਨਤੀ ਪੰਜਾਬ ਦਾ ਜਿਹੜਾ ਵੀ ਸ਼ਖਸ ਆ ਉਹ ਇੱਕ ਇਨਸਾਨ ਕੀ ਹੈ, ਬਹੁਤ ਮਿਹਨਤੀ ਹੈ। ਅਤੇ ਮਿਹਨਤੀ ਹੋਣ ਕਰਕੇ ਇਸ ਬਣਤਰ ਵਿੱਚ ਵਿਹਲੜ ਜਾਂ ਨਿਕੰਮੇ ਬੰਦੇ ਲਈ ਕੋਈ ਵੀ ਥਾਂ ਹੈ ਨਹੀਂ ਗੀ। ਖੇਤੀਬਾੜੀ ਆਧਾਰਿਤ ਢਾਂਚੇ ਨੂੰ ਮੁੱਖ ਤੌਰ 'ਤੇ ਦੋ ਸ਼੍ਰੇਣੀਆਂ ਵਿੱਚ ਪੈਦਾ ਕੀਤਾ ਗਿਆ। ਮੁੱਖ ਤੌਰ 'ਤੇ ਇਹਨੂੰ ਕੀ ਹੈ, ਖੇਤੀਬਾੜੀ ਨੂੰ ਦੋ ਸ਼੍ਰੇਣੀਆਂ ਵਿੱਚ ਪੈਦਾ ਕੀਤਾ ਗਿਆ। ਇੱਕ ਕਾਸ਼ਤਕਾਰ ਸ਼੍ਰੇਣੀ ਜਿਸ ਨੂੰ ਕਿਸਾਨ ਕਹਿੰਦੇ ਹਨ, ਕਾਸ਼ਤਕਾਰ ਸ਼੍ਰੇਣੀ ਕਿਹੜੀ ਹੁੰਦੀ ਹੈ ਜਿਹਨੂੰ ਕਿਸਾਨ ਕਿਹਾ ਜਾਂਦਾ ਕਹਿੰਦੇ ਹਨ, ਅਤੇ ਦੂਜੀ ਕਾਰੀਗਰ ਸ਼੍ਰੇਣੀ ਜੋ ਕਿਸਾਨਾਂ ਤੋਂ ਨਿਰਭਰ ਕਰਦੀ ਹੈ, ਅਤੇ ਇੱਕ ਦੂਜੀ ਕਿਹੜੀ ਹੁੰਦੀ ਹੈ, ਉਹ ਹੈ ਕਾਰੀਗਰ ਸ਼੍ਰੇਣੀ ਹੁੰਦੀ ਹੈ ਜਿਹੜੀ ਕਿਸਾਨਾਂ ਤੋਂ ਨਿਰਭਰ ਹੁੰਦੀ ਹੈ, ਕਿਸਾਨਾਂ 'ਤੇ ਹੀ ਨਿਰਭਰ ਹੁੰਦੀ ਹੈ। ਇੱਕ ਕਿਸਾਨ ਹੁੰਦਾ ਜਿਹੜਾ ਕੀ ਹੈ, ਪਹਿਲਾਂ ਤਾਂ ਆਪਣਾ ਹੈਗਾ ਕਾਸ਼ਤਕਾਰ ਜਿਹੜਾ ਸ਼੍ਰੇਣੀ ਜਿਸਨੂੰ ਕਿਸਾਨ ਹੀ ਕਹਿੰਦੇ ਆ, ਅਤੇ ਦੂਜਾ ਹੁੰਦਾ ਕਾਰੀਗਰ ਸ਼੍ਰੇਣੀ ਜਿਹੜਾ ਕਿਸਾਨਾਂ 'ਤੇ ਨਿਰਭਰ ਹੁੰਦਾ, ਮਤਲਬ ਕਿ ਜਿਹੜਾ ਉਹਨਾਂ ਨੂੰ ਕੰਮ ਸੌਂਪਦਾ। ਫਿਰ ਹੈਗਾ ਇਸ ਤਰ੍ਹਾਂ ਇਹ ਦੋਵੇਂ ਸ਼੍ਰੇਣੀਆਂ ਇੱਕ ਦੂਜੇ ਦੇ ਪੂਰਕ ਵਜੋਂ ਸਥਾਪਿਤ ਹੁੰਦੀਆਂ ਹਨ ਅਤੇ ਇੱਕ ਵਿਲੱਖਣ ਸਾਂਝਾ ਭਰਪੂਰ ਰਿਸ਼ਤਾ ਪ੍ਰਣਾਲੀ ਨੂੰ ਜਨਮ ਦਿੰਦੀਆਂ ਹਨ। ਅਤੇ ਇਸ ਤੋਂ ਕਿਸ ਦਾ ਜਨਮ ਹੁੰਦਾ, ਰਿਸ਼ਤਾ ਪ੍ਰਣਾਲੀ ਦਾ ਜਨਮ ਹੁੰਦਾ, ਕਿਉਂਕਿ ਉਹ ਦੋਨੋਂ ਹੀ ਮਿਲ ਕੇ ਕੀ ਹੈ, ਖੇਤੀਬਾੜੀ ਦਾ ਕੰਮ ਸੰਭਾਲਦੇ। ਇਹਨਾਂ ਦੋਨਾਂ ਤੋਂ ਬਿਨਾਂ ਖੇਤੀਬਾੜੀ ਦਾ ਕੰਮ ਬਹੁਤ ਮੁਸ਼ਕਿਲ ਹੈ, ਕਿਉਂਕਿ ਕਾਸ਼ਤਕਾਰ ਵੀ ਜ਼ਰੂਰੀ ਹੈ ਅਤੇ ਕਾਰੀਗਰ ਵੀ ਜ਼ਰੂਰੀ ਹੈ, ਜਿਸ ਨਾਲ ਮਿਲ ਕੇ ਕੀ ਹੈ ਇਸ ਸ਼੍ਰੇਣੀ ਕਿਸਾਨ ਖੇਤੀਬਾੜੀ ਦਾ ਕੰਮ ਹੁੰਦਾ, ਜਿਸ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਰਿਸ਼ਤਾ ਪ੍ਰਣਾਲੀ ਦਾ ਇੱਥੋਂ ਇੱਕ ਜਨਮ ਹੁੰਦਾ। ਪੰਜਾਬੀ ਸਮਾਜ ਦੀ ਪ੍ਰਮੁੱਖ ਇਕਾਈ ਟੱਬਰ ਹੈ। ਪੰਜਾਬੀ ਸਮਾਜ ਦੀ ਪ੍ਰਮੁੱਖ ਇਕਾਈ ਕੀ ਹੈ? ਟੱਬਰ ਹੈ। ਇੱਥੋਂ ਤੱਕ ਆਪਾਂ ਕਈਆਂ ਚੀਜ਼ਾਂ ਦਾ ਅਧਿਐਨ ਕਰ ਚੁੱਕੇ ਹਾਂ, ਹੁਣ ਆਪਾਂ ਟੱਬਰ ਦੇ ਬਾਰੇ 'ਚ ਪੜ੍ਹਦੇ ਹਾਂ ਕਿ ਟੱਬਰ ਕਿਹਨੂੰ ਕਿਹਾ ਜਾਂਦਾ।
टब्बर होंगे जड़ा परिवार का एक मूल अपना परिवार जड़ा है गया। ते परिवार की जड़ी मुख्य टीम जड़ी होंगी उन्होंने ही टब्बर के शब्द तो जाने जाता है। वडेरा मैंबर मतलब कि वड्डा मैंबर जड़ा हुंदा इस टब्बर का मुखी हुंदा है, मतलब साढ़े परिवार के जिन्हें भी सदस्य उन्हें विच जड़ा वड्डा मैंबर होगा वह साढ़े परिवार का मुखिया होगा। तो साढ़ा असी सारे मिल के की बनते एक टब्बर बनता है, एक फैमिली बनती है जिसनों लाणेदार भी कहते हैं, जिसनों की आख्या जाता है। टब्बर के जड़ा मुखिया हुंदा उन्हू वडेरे मैंबर मुखिया के नाम के नाल नाल ते लाणेदार के नाम नाल भी जाने जाता है। हर परिवारिक जिम्मेवारी जिमें चीज़ लैण देन रिश्ते सौदे तय करने आदि इस ही जिम्मेवारी नाल ही संभव होंगे। तो घर का जड़ा लाणेदार या थानेदार जड़ा हुंदा उसके लिते फैसले नू ही अटल मनिया जाता है। पंजाबी सभ्याचार विच रिश्ता प्रणाली के दो मुख्य आधार हैं। हुण देखो रिश्ता प्रणाली, रिश्ता प्रणाली के नानके ते दादके मुख मन्ने जाते हैं साढ़े पंजाब दे विच। इस गल्लां नू बहुत ही इंट्रस्टिंग नाल लिता जाता है। हर रिश्ते का मानसिक आर्थिक ते सामाजिक ज धार्मिक महत्व हुंदा है। आ गल तो सही है कि नानके ते दादके पंजाब की एक बहुत ही सोहनी जी रिश्तेदारी है जिस विच मानसिक आर्थिक ते समाजिक धार्मिक महत्व भी हुंदे हन। माँ प्यो चाचा चाची ताया ताई मामा मामी मासड़ मासी फुफड़ भूआ आदि वड्डे रिश्ते हैं जिहड़े दादा दादी नाना नानी ते मगरों महत्वपूर्ण महत्वपूर्ण रुतबा रखते हैं। देखो दादा दादी नाना नानी मगरों के रिश्ते महत्वपूर्ण होंगे, माँ प्यो दे चाचे दा चाची दा ताया ताई मामा मामी मासड़ मासी फुफड़ भूआ इन सारे दे रिश्ते की उदो महत्वपूर्ण रखते हैं। पहला वड्डे वड्डियां तो बाद की आ रिश्ते महत्वपूर्ण रखना शुरू हो जाते हैं। भैन भरा का रिश्ता मानसिक और समाजिक पक्ष तो श्रोमणी रिश्ता है। सब तो श्रोमणी मानसिक श्रोमणी रिश्ता कहड़ा हुंदा है, भैन भरा का रिश्ता हुंदा है। जीजा साली दे और भरजाई भनोईया भनोईए की भैन ठीक है, अते साले हर ते रुज कुछ रोमांटिक रिश्ते। तो रोमांटिक रिश्ते किहड़े हुंदे आ जिवें कि अपने लाई लेंदे ना, जीजा साली हसी मजाक करदे आ, दौर भरजाई भी करदे आ, भनोईए की भैन ते इन्हां साले हारां दे विच कि एक रोमांटिक जिहा रिश्ता होया, एक दूजे नूं छेड़छाड़ दे रूप च, मतलब कि एक दूजे नूं कदे कुछ कहता हसी मजाक दे विच कदे कुछ, ते रोमांटिक जिहा रिश्ता हुंदा इन्हां दे विच कि एक मजाक ते एक अपनापन जिहा महसूस हुंदा, एक रोमांटिक रिश्ते हन। गुंजलदार रिश्तिया प्रणाली इस समाज की खूबी है। तो गुंजलदार रिश्तिया की प्रणाली भी इस समाज के सब तो महत्वपूर्ण खूबी है। पंजाबी सभ्याचार विच औरतों प्रति नज़रिया त्रिशकर वाला नहीं सगो समान त्रिशकर वाला, मतलब कि आनेगा कि उन्होंने एक अजीब जी नज़रों तो देखा जाता, शक दिया नज़र नहीं देखा जाता। पंजाब विच जिस तरीके सब स्वतंत्र हैं उस तरीके औरतों भी स्वतंत्रता प्राप्त है, सम्मान नाल देखा जाता है, सहयोग भरपूर है, पूरा सहयोग दिता जाता है। पंजाबी व्यक्ति की अजिही मानसिकता को विकसित करने विच गुरु साहिबान ने वड्डा योगदान दिता है। उस दे विच की है सिर्फ उतों के लोगों का ही योगदान नहीं, उतों के गुरुआ ने भी इस चीज़ के आपका पूरा योगदान दिता है कि गुरु नानक देव जी फरमाते हैं सौ क्यों मंदा आखिए जित जमै राजान, कि उसनों तुसी मंदा क्यों आखते हो जिस दे नाल की है जिसने वड्डे वड्डे राजां नूं जन्म दिता है। अगे देखो आ कविता तुसी अगे 10th क्लास दे विच भी पढ़ सकते हो, तुहानू पढ़न नू मिलूगी, हो सकदा तुसी अदर क्लासां विच भी पढ़िया होनिया पहला कदे सुनिया होण। अगे वक् वक् जातां दा सुजमसमा होने के बावजूद भी यह सभ्याचार जात पात की पीढ़ी पकड़ विच नहीं आती। वक् वक् जातां दे होण दे बावजूद की है कि इत्थे सभ्याचार की जिहड़ी जात पात की पीढ़ी है उहदे विच की है कोई भी किसी भी प्रकार की औंकड़ पैदा नहीं करती। इत्थे जात पात की होंद तो है पर बहुत ही कठोर नहीं है। जातां संबंधी शब्दावली त्रिशकर वाली नहीं, इत्थे जातां तो रिलेटिड भी किसी प्रकार का भेदभाव है नहीं गा, भी किसी के प्रति कोई अविश्वास की भावना व्यक्त नहीं करता, सगो सत्यार सत्कार योग है, मतलब सब धर्मां का सब जातां का इत्थे सत्कार किया जाता है। अनेकता होने के बावजूद भी इस सभ्याचार विच एकता है, अनेकता दे नाल नाल इत्थे की है एकता भी वेखन नूं मिलती है। वक् वक् जातां होने के बावजूद भी फिरक रंगत नहीं है, मतलब वक् वक् जातां होने के बावजूद भी की है इत्थे किसी के मन विच किसी भी प्रकार। अगे देखो एक दूजे दे धर्म जां धार्मिक रूहां रीतां जां समाज उड़ाउणी दी थां पंजाबी लोक इन्हां सत्कार करके होए अपने आप नूं उन्हां विच शामिल करते हैं, मतलब कि इन्हां चीज़ां कारण की है साडा देश आपदे आप नूं एक उच्च स्थान ते रखदा है। समुचे रूप विच सभ्याचार किसी कौम जां जन समूह दा जीवन ढंग है। सभ्याचार मनुखी जीवन दे विकास दी एक अजिही निरंतर गतिशील प्रक्रिया है जिस दे विभिन्न अंग
या अंश हर पीढ़ी चिन्हना प्रतीकों राही परमा ग्रहण करती अते दूजी पीढ़ी तक पहुँचाती। मतलब की है कि साढ़े पंजाब दे विच जड़ियां भी सांस्कृतिक या मनुखी जीवन तो रिलेटिड जड़ी निरंतर गतिशील प्रक्रिया है वह एक पीढ़ी नूं ही नहीं दूजी पीढ़ी तक भी आह पहुँचाती है। समाजिक आदान प्रदान का यह सिलसिला इतिहासिक सोमियां दौरान अनेक तरह दीयां तब्दीलियां विचों लंघता है। हर पीढ़ी अपने विरसे का पूर्ण मूल्यांकन करके अपनी लोड़ अनुसार इस दे बहुत सारे अंशों को अपना लेंदी है। मतलब की है कि नवी पीढ़ी के अनुसार आ नहीं गा कि आ चीज़ा छड़ियां जा रही हैं, नवी पीढ़ी के अनुसार इसनू नवे रूपों में अपना लेंदी है। तो फिर समा भी है चुके सभ्याचार मुकन का त्याग भी कर लेंदी है। तो जड़े सब मुलां का त्याग मुल मतलब कि इहदे विच की है उन्हां नू अपनाउण दे नाल नाल अनेक तरह दीयां तब्दीलियां विचों लंघण दे बावजूद पीढ़ी इन्हां नू की है अपनाउंदी भी इन्हां दे कई अंशां जां फिर समां विचों चुके सभ्याचार मुल्लां ते उन्हां नू त्याग कर लैंदी है अपनाउंदी तज्जत ते इसे अमल सदका ही सरजनपण अते मौलिकता वर्गे गुण लक्षण भी बने रहिंदे हन अते नालों नाल परंपरा अते आधुनिक विच निरंतर भी बनी रहिंदी है। कोई भी सभ्याचार ना तो इको ही प्राचीन हुंदा है अते ना ही निर्लोक नवीन गुणी लक्षणा वाला हुंदा है। मतलब कोई भी सभ्याचार की है कि किसी भी तरीके नाल वह प्राचीन भी तो प्राचीनता हुंदा ही हुंदा है ते नाल ही की है वह निरंतर बनी आ रही नवी तो नवी पीढ़ी दे नवे तो नवे विचारां नाल भी बांधा आ जा रहा है। कोई भी सभ्याचार ना तो उके ही प्राचीन हुंदा मतलब कि वह इन्ना भी प्राचीन नहीं हुंदा। कोई भी सभ्याचार आप कोई भी संस्कृति लवेंगे वह नवे तो नवे तौर तरीके आते रहेंगे अते ही निरोल नवीन गुण लक्षण मतलब नवे निरोल नवे तो नवे गुण ग्रहण करते रहेंगे है। यह सारा कुछ इससे समाजिक वातावरण विच ही संभव हुंदा है क्योंकि सभ्याचार जीवन विज्ञानिक विरसा नहीं सगों समाजिक विरसा हुंदा है। तो समाजिक विरसा आपां आपदी संस्कृति नूं कहता दिंदे हां वी एक प्राचीन संस्कृति है नहीं वह प्राचीन होने के नाल नाल नवी पीढ़ियां के नाल नाल की इहदे विच नवे परिवर्तन ते नवीन गुण इहदे विच पैदा हुंदे रहिंदे है ते आ इसी वातावरण विच भी हुंदा है। इसलिए इस नूं एक विज्ञानिक विरसा नहीं सगों समाजिक विरसा दे नाम नाल जाणिया जांदा है। आ सी साडा फस्ट चैप्टर अज लई इन्ना ही।